और नेटवर्क की प्रॉब्लम थी। खैर इस वक्त हम कुंडाली शहर में सीधे चलते हैं, हम कुंडाली शहर के निवासियों के साथ। शीतल सिंह मेरे साथ मौजूद है, यहाँ के सीनियर सिटीजन हैं, यहाँ के पुराने निवासी हैं और अपने गांव के बारे में मेंबर पंचायत भी हैं। गुरप्रीत जी ने मेरे को किया अभी भी। गुरप्रीत जी हैं, ये यहाँ के स्थानीय नेता है, श्रोमणी अकाली दल के साथ जुड़े हुए हैं गुरप्रीत जी। दूसरे भी जो हमारे साथ साथी हैं वो भी गुरप्रीत जी हैं, ये भी हमारे साथ जुड़े हुए हैं। तो सीधा इनसे बात करते हैं। सबसे पहले हम शीतल सिंह जी, जो कि बहुत बुजुर्ग हैं और इस इलाके के सीनियर और इस इलाके को बड़ी अच्छी तरह जानते हैं, गांव की समस्याओं को बड़ी अच्छी तरह जानते हैं, सीधा पहले हम उनसे बात करते हैं। शीतल जी, सब तो पहला पिंडा सीधा कॉर्पोरेशन चढ़ा दो, पहली बार काम हो गया ਪਿੰਡ ਇਹ ਅਸੀਂ ਤਾਂ ਬਹੁਤ ਬੁਰਾ ਗਿਣਦੇ ਇਸ ਗੱਲ ਨੂੰ। ਸਾਡੇ ਤਾਂ ਬਿਲਾਵੇਂ ਦੁਆਲਾ ਕਰਦਿਆ ਇਹਨਾਂ ਨੇ ਸਭ ਕਾਸੀ ਦਾ, ਹਰੇਕ ਚੀਜ਼ ਕਾ ਟੈਕਸ, ਹਰੇਕ ਚੀਜ਼ ਕਾ ਟੈਕਸ। ਸਾਡੇ ਵਾਸਤੇ ਇਹ ਵੈਸੇ ਬਹੁਤ ਬੁਰੀ ਗੱਲ ਹੋਈ ਹੈਗੀ। ਅਸੀਂ ਇਹਨਾਂ ਬਾ ਮੇਅਰ ਭਾਵੇਂ ਜਾਏ ਅਸੀਂ, ਉਹ ਵੀ ਕਹਿੰਦੇ ਸਾਡੇ ਹੱਥ ਮਾ ਕੁਛ ਨਹੀਂ। ਚੀਫ ਕਮਿਸ਼ਨਰ ਪਰ ਜਾਏ ਅਸੀਂ, ਉਹ ਕਹਿੰਦੇ ਸਾਡੇ ਹੱਥ ਮਾ ਕੁਛ ਨਹੀਂ। ਮਤਲਬ ਹਰੇ ਛੱਡਿਆ ਅਸੀਂ ਕੋਈ ਨਹੀਂ ਹੈਗਾ, ਸਾਪਾ ਜਾਏ ਕਿਸੇ ਨੇ ਬਾਂਹ ਨਹੀਂ ਸਾਡੀ ਫੜੀ ਹੈਗੀ। ਕਿਸੇ ਨੇ ਐਂ ਵੀ ਨਹੀਂ ਕਿਹਾ ਵੀ ਹਾਂ ਸਾਡੇ ਤੁਹਾਡੇ ਬਿੱਲ ਮਾ ਠੀਕ ਕਰ ਦਿੰਦੇ ਥੋੜ੍ਹੇ ਬਹੁਤੇ। 13-13 ਹਜ਼ਾਰ ਰੁਪਇਆ ਬਿਲਾਂਗਾ ਆਇਆ ਵਾ ਪਾਣੀ ਦਾ, ਦੇਖੋ ਇਸ ਦੇ ਉੱਪਰ ਤਾਂ ਕੋਈ ਚੀਜ਼ ਨਹੀਂ ਹੋ। ਜਿਹੜੇ ਸਾਡੇ ਮਸਲੇ ਹੈ ਲੋਕਾਂ ਦੇ ਗਰਾਵਾਂਗੇ, ਉਹ ਇਹੀ ਹੈ ਕਿ ਇਸ ਤਰ੍ਹਾਂ ਮਕਾਨ ਪਾਉਣਾ ਕਿਸੇ ਨੇ, ਉਹ ਮਕਾਨ ਆਣ ਕੇ ਰੋਕਣ ਲੱਗ ਗਏ। ਇਹ ਕਿਹੜੀ ਅਥਾਰਟੀ ਤੁਹਾਡੇ ਪਰ ਰੋਕਣੇਗੀ? ਮਕਾਨ ਅਸੀਂ ਆਪਣੀ ਜ਼ਮੀਨਾਂ ਪਾ ਰਹੇ, ਆਪਣੀ ਜਗ੍ਹਾਵਾਂ ਪਾ ਰਹੀ, ਸਾਡਾ ਤਾਂ ਇਹ ਮਕਾਨ ਪੈਣਾ ਚਾਹੀਦਾ, ਪੈਣੇ ਵੀ ਚਾਹੀਦੇ। ਜਿਸ ਤਰ੍ਹਾਂ ਗਾਹਾਂ ਦੇ ਗਾਹਾਂ ਪਰਿਵਾਰ ਵਧੀ ਜਾ ਰਹੇ, ਕਿਆ ਉਹ ਜਿਸ ਤਰ੍ਹਾਂ ਕਹਿੰਦੇ ਵੀ ਤੁਸੀਂ ਫੌੜਮਾ ਰਹੋਗੇ ਇੰਨੇ ਕੁ ਬਈ, ਇੰਨੇ ਪਰਿਵਾਰ ਵੱਧ ਗਏ, ਠੀਕ ਹੈ, ਚਾਰ ਚਾਰ ਨਿਆਣੇ ਹੋ ਗਏ, ਚਾਰ ਚਾਰ ਗਾਹਾਂ ਨਿਆਣੇ ਉਹਨਗੇ ਹੋ ਗਏ, ਉਹ ਵਧੂ ਦਾ ਸਹੀ ਹੋ। ਪਿੰਡਾਂ ਵਾਲਾ ਜਗ੍ਹਾ ਥੋੜ੍ਹੀ ਥੋੜ੍ਹੀ ਸੀ, ਖੇਤਾਂ ਮੈਂ ਜਾ ਕਹਿੰਦੇ ਢਾਓ ਮਕਾਨ, ਇਹ ਢਾਉਣੇ ਕੇ ਮਕਾਨ, ਹਾਂ ਨਹੀਂ ਇਸ ਤਰ੍ਹਾਂ ਕੀ ਕੋਈ ਦਿੱਕਤ ਨਹੀਂ ਹੈਗੀ ਸਾਨੂੰ, ਬਹੁਤ ਵਧੀਆ ਕੰਮ, ਤੇ ਅਸੀਂ ਮਕਾਨ ਵੀ ਪਾਉਂਦੇ ਸੀ, ਸਭ ਕੁਛ ਕਰਦੇ ਸੀ, ਤੇ ਇੱਥੇ ਤਾਂ ਆਣ ਕੇ ਈਵ ਜਿਸ ਤਰ੍ਹਾਂ ਕਾਰਪੋਰੇਸ਼ਨ ਆਈ ਹੈ, ਕਾਰਪੋਰੇਸ਼ਨ ਦਾ ਸਾਡਾ ਤਾਂ ਬਿਲਕੁਲ ਜੀਵਾਂ ਬਵਾਰ ਕਰ ਪੈਸਾ ਲਾਇਆ ਨੀ ਉਹਨੇ ਡੇਢ ਸਾਲ ਮਾ, ਡੇਢ ਸਾਲ ਹੋ ਗਿਆ ਇੱਥੇ ਕਾਰਪੋਰੇਸ਼ਨ ਬਣੀ ਨੂੰ, ਉਹਨਾਂ ਨੇ ਪੈਸੇ ਨੀ ਲਾਇਆ ਕੋਈ ਵੀ। ਈਵ ਕਹਿੰਦੇ ਵੀ ਪੈਸੇ ਮਨਜ਼ੂਰ ਹੋਏ ਵੇ, ਪਾਇਪ ਪੂਪ ਪਾਉਣ ਲੱਗੇ ਹੈਗੇ, ਤੇ ਉਹ 2 ਸਾਲ ਲੱਗ ਜਾਣੇ, 2 ਸਾਲ ਬਾਅਦ ਸਾਨੂੰ ਬੜਾ ਔਖਾ ਹੋਣਾ ਇੱਥੇ ਲੱਖਣਾ ਵੀ। ਜੇ ਉਹ ਕਿਸੇ ਨੇ ਬਿਲ ਜਿਸਕਾ ਮੀਟਰ ਟੁੱਟ ਗਿਆ ਨਾ ਉਹ ਆਪਣਾ ਕਨੈਕਸ਼ਨ ਟੁੱਟ ਗਿਆ, ਉਹਦੇ ਪੈਸੇ ਲੈ ਰਹੇ ਇਹ, ਜਦਕਿ ਸਾਡੇ ਬਿੱਲ ਮੀਟਰ ਲੱਗੇ ਹੋਏ ਆ ਪਹਿਲਾਂ, ਅਸੀਂ ਪੈਸੇ ਕਾ ਕੇ ਦਈਏ ਉਹਨਾਂ ਨੂੰ, ਪੈਸੇ ਨਹੀਂ ਦੇਣਾ ਚਾਹੀਦਾ ਸੀ, ਉਹ ਫ੍ਰੀ ਲਾਉਣਾ ਚਾਹੀਦਾ ਉਹਨਾਂ ਨੇ। ਅਤੇ ਸਮੱਸਿਆ ਬਹੁਤ ਹੈਗੀ ਸਾਡੇ ਗਰਾਵਾਂ ਦੀਆਂ, ਸੜਕਾਂ ਵੀ ਹੈਗੀਆਂ, ਸੜਕਾਂ ਚੌੜੀਆਂ ਹੋਣ ਵਾਲੀਆਂ ਗੀਆਂ, ਸੜਕਾਂ ਚੌੜੀਆਂ ਹੋਣੀਆਂ ਚਾਹੀਦੀਆਂ। ਇੱਥੇ ਇੱਧਰ ਕੈਬ ਵਾਲੇ ਸੜਕ ਜਾਂਦੀ ਹੈ ਸਾਡੀ, ਕੈਬ ਵਾਲੇ ਜਿਹੜਾ ਨਹਿਰ ਹੈਗਾ, ਨਹਿਰ ਕੇ ਉੱਪਰ ਨਾ ਘੱਟੋ ਘੱਟ ਵੀ 5-4 ਖੂਨ ਹੋ ਜਾਂਦੇ,
ਐਕਸੀਡੈਂਟ ਹੋ ਗਏ। ਜਦ ਜਗ੍ਹਾ ਹੀ ਥੋੜ੍ਹੀ ਆ, ਨਾ ਇੱਧਰ ਨੂੰ ਹੋ ਸਕਦਾ ਬੰਦਾ, ਨਾ ਇੱਧਰ ਨੂੰ ਹੋ ਸਕਦਾ। ਅਤੇ ਅਸੀਂ ਉਹ ਵੀ ਮੁੱਦਾ ਠਾਰਿਆ ਸੀ, ਪਰ ਕੋਈ ਨਹੀਂ ਸੁਣਦਾ ਹੈਗਾ। ਤੁਸੀਂ ਪੁਰਾਣੇ ਪਿੰਡ ਦਾ ਮੂਡ ਤੁਹਾਨੂੰ ਕੀ ਲੱਗਦਾ ਹੈਗਾ? ਪਿੰਡ ਦਾ ਮੂਡ ਤਾਂ ਦੇਖੋ, ਮੈਂ ਸਾਰੀ ਗੱਲ ਸੁਣਦਾ। ਮੈਨੂੰ ਘੱਟੋ ਘੱਟ ਵੀ ਜਦ ਜੈਨ ਸਾਹਿਬ ਹੋਇਆ ਸੀ ਇੱਥੋਂ ਐਸੀ ਟਾਈਮ 'ਤੇ ਮੈਂ ਜੈਨ ਸਾਹਿਬ ਦੀ ਗੈਰ ਦੂਜਾ ਸੀ, ਫਿਰ ਉਸ ਤੋਂ ਬਾਅਦ ਸਾਡਾ ਲਾਇਸ ਹੋ ਗਿਆ ਸਾਡੀ ਸਰਕਾਰ ਬੀ ਜੇ ਪੀ ਦਾ। ਅਸੀਂ ਉਸ ਤੋਂ ਬਾਅਦ ਤਾਂ ਫਿਰ ਉਹਨਾਂ ਜੀ ਕਹਿ ਰਹੇ ਸੀ ਅਤੇ ਇਹ ਸਾਡਾ ਜਿਹੜੀ ਆਪਣੇ ਕਾਨੂੰਨ ਆਏ ਇਹ ਕਾਲੇ, ਅਤੇ ਉਹ ਕਾਲੇ ਕਾਨੂੰਨ ਦੇ ਅਸੀਂ ਸਾਡੀ ਆਪਣੀ ਜਿਹੜੀ ਅਕਾਲੀ ਦਲ ਹੈਗਾ ਉਹ ਇਹਨਾਂ ਨੇ ਲਾਇਸ ਤੋੜ ਲਿਆ ਆਪਣਾ। ਮੁੱਦਾ ਦੂਸਰਾ ਉਹਦੇ ਬਾਰੇ ਵੀ ਅਸੀਂ ਗੱਲ ਕਰਾਂਗੇ। ਹਾਂਜੀ, ਸਾਡੇ ਨਾਲ ਗੁਰਪ੍ਰੀਤ ਜੀ ਵੀ ਹੈਗੇ ਆ, ਇਹਨਾਂ ਨਾਲ ਵੀ ਗੱਲ ਕਰ ਲਓ। ਜੋ ਮੁੱਦੇ ਸ਼ੀਤਲ ਜੀ ਨੇ ਕੀਤੇ ਤੁਹਾਨੂੰ ਵੀ ਲੱਗਦਾ ਉਹ ਬਾਕੀ ਤਰ੍ਹਾਂ ਦੇ ਮੁੱਦੇ? ਦੇਖੋ, ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਪਿਛਲੇ 11-12 ਸਾਲਾਂ ਦਾ ਸਾਡਾ ਤਜਰਬਾ ਹੋ ਗਿਆ ਚੰਡੀਗੜ੍ਹ ਦੇ ਪਿੰਡਾਂ ਦੇ ਵਿੱਚ ਵਿਚਰਦੇ ਹਨ। ਅਤੇ ਇਹ ਚੰਡੀਗੜ੍ਹ ਦੇ ਪਿੰਡਾਂ ਦੇ ਵਿੱਚ ਜਿਹਨੇ ਵਧੀਆ ਤਰੀਕੇ ਦੇ ਨਾਲ ਪੰਚਾਇਤ ਪਿੰਡ ਨੂੰ ਚਲਾ ਸਕਦੀ ਆ, ਜਿੰਨੇ ਵਧੀਆ ਤਰੀਕੇ ਦੇ ਨਾਲ ਕੰਮ ਹੋ ਸਕਦੇ ਆ ਪੰਚਾਇਤ ਦੇ ਵਿੱਚ, ਉਹ ਕਾਰਪੋਰੇਸ਼ਨ ਦੇ ਵਿੱਚ ਨਹੀਂ ਹੁੰਦੇ। ਇਹਦਾ ਮੈਂ ਤੁਹਾਨੂੰ ਉਦਾਹਰਨ ਦੇਣੀ ਚਾਹੂੰਗਾ ਕਿ ਇਹ ਜਿਹੜੇ ਪਿੰਡ ਸੀਗੇ ਜਿਹੜੇ ਹੁਣ 13 ਪਿੰਡ ਆਏ ਆ, 12 ਪੰਚਾਇਤਾਂ ਟੁੱਟੀਆਂ ਜਿਹੜੀਆਂ, ਇਹਨਾਂ ਪਿੰਡਾਂ ਦਾ ਸਰਵੇ ਤੁਸੀਂ ਕਰਕੇ ਦੇਖ ਲਓ। ਜਦ ਭਾਵੇਂ ਕਿ ਹੁਣਲੇ ਪਿਛਲੇ 2-2.5 ਸਾਲ ਤੋਂ ਜਦੋਂ ਦੇ ਸਾਡੀਆਂ ਪੰਚਾਇਤਾਂ ਟੁੱਟੀਆਂ ਇੱਥੇ ਕੰਮ ਨਹੀਂ ਹੋਇਆ ਹੈਡ ਕਰ, ਉਸਦੇ ਬਾਵਜੂਦ ਵੀ ਤੁਸੀਂ ਇਹਨਾਂ ਦੇ ਹਾਲਾਤ ਦੇਖੋ, ਔਰ ਜਿਹੜੇ ਪਹਿਲਾਂ ਕਾਰਪੋਰੇਸ਼ਨ 'ਚ ਆਏ ਹੋਏ ਪਿੰਡ ਨੇ ਉਹਨਾਂ ਦੇ ਹਾਲਾਤ ਦੇਖੋ, ਕਿੰਨੇ ਬਦਤਰ ਹਾਲਾਤ ਨੇ ਉਹਨਾਂ ਦੇ, ਵੱਧ ਤੋਂ ਬਦਤਰ ਹਾਲਾਤ ਹੋਏ ਹੋਏ ਨੇ। ਸਾਡੇ ਪਿੰਡਾਂ ਦੇ ਹਾਲਾਤ ਪੰਚਾਇਤਾਂ ਕਰਕੇ ਹਲੇ ਵੀ ਜ਼ਿਆਦਾ ਵਧੀਆ ਨੇ। ਦੂਸਰੀ ਗੱਲ ਜਿਹੜੀ ਸਾਡੇ ਬਜ਼ੁਰਗ ਕੀ ਆ, ਇਹ ਇਹਨਾਂ ਦੇ ਪਾਣੀ ਦੇ ਬਿੱਲਾਂ ਦੀ ਗੱਲ ਜਿਹੜੀ ਕਹੀ ਆ, ਜਾਂ ਹੋਰ ਇਹ ਕਿਹਾ ਕਿ ਮਕਾਨਾਂ ਦੇ ਬਣਾਉਣ ਦੇ ਵਿੱਚ ਸਾਨੂੰ ਦਿੱਕਤ ਆ ਰਹੀ ਹੈ, ਵਾਕਿਆ ਹੀ ਇਹ ਗੱਲ ਬਿਲਕੁਲ ਸਹੀ ਆ। ਅਸੀਂ ਇਹ ਨਹੀਂ ਕਹਿੰਦੇ ਹੈ ਕਿ ਬਿਲਡਿੰਗ ਬਾਈ ਲਾਜ ਨਹੀਂ ਹੋਣੀ ਚਾਹੀਦੀ। ਬਿਲਡਿੰਗ ਬਾਈ ਲਾਜ ਇੱਥੋਂ ਪਿੰਡ ਦੀ ਜਿਹੜੀ ਪਿੰਡ ਦਾ ਸੁਭਾਅ ਆ, ਪਿੰਡ ਦੀ ਸੱਭਿਅਤਾ ਆ, ਪਿੰਡ ਦਾ ਇੱਕ ਮਹਾਂਦਰ ਹੈ, ਉਸਨੂੰ ਦੇਖ ਕੇ ਹੋਣੀ ਚਾਹੀਦੀ ਹੈ। ਚੰਡੀਗੜ੍ਹ ਤਾਂ ਇੱਕ ਪਲੈਨ ਸਿਟੀ ਆ, ਉਹਦੇ ਵਿੱਚ ਜੇ ਤੁਸੀਂ ਕਹੋਗੇ ਕਿ ਇੱਥੇ ਤੁਸੀਂ ਇੱਕ ਜੇ ਬਣਾਉਣੇ ਆ, ਜਾਂ ਤੁਸੀਂ 40% ਛੱਡਣਾ ਅਤੇ ਤੁਸੀਂ 60% ਛੱਤਣਾ, ਪਰ ਕੰਸਟਰਕਸ਼ਨ ਕਰਨੀ ਆ 60%, ਪਰ ਇਹ ਹਾਲਾਤ ਜਿਹੜੇ ਪਿੰਡਾਂ ਦੇ ਵਿੱਚ ਨਹੀਂ ਹੋ ਸਕਦੇ, ਕਿਉਂਕਿ ਪਿੰਡਾਂ ਦੇ ਵਿੱਚ ਅਲੱਗ ਅਲੱਗ ਮੈਜਰਮੈਂਟ ਦੇ ਮਕਾਨ ਨੇ, ਕੋਈ 5 ਮਰਲੇ ਦਾ ਵੀ ਹੈ, ਕੋਈ 2 ਮਰਲੇ ਦਾ ਵੀ ਹੈ, ਕੋਈ 1 ਮਰਲੇ ਦਾ ਵੀ ਹੈ। ਔਰ ਇੱਥੇ ਜਿਹੜੀਆਂ ਗਲੀਆਂ ਨੇ, ਜਾਂ ਮੈਂ ਇਹ ਦੱਸਣਾ ਚਾਹੂੰਗਾ ਕਿ ਜਦੋਂ ਤੱਕ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਉੱਥੇ ਤੱਕ ਪਹੁੰਚ ਜਾਂਦੀ, ਉਸਨੂੰ ਰਹਿਣ ਦੇ ਵਾਸਤੇ ਪਰਮਿਸ਼ਨ ਨਹੀਂ ਮਿਲਦੀ, ਪਰ ਇੱਥੇ ਬਹੁਤ ਛੋਟੀਆਂ ਗਲੀਆਂ ਨੇ ਪਿੰਡਾਂ ਦੇ ਵਿੱਚ। ਮੈਂ ਇੱਕ ਪਿੰਡ ਦੀ ਗੱਲ ਨਹੀਂ ਕਰਦਾ, ਚੰਡੀਗੜ੍ਹ ਦੇ ਸਾਰੇ 3 ਪਿੰਡਾਂ ਦੀ ਗੱਲ ਕਰਾਂਗਾ ਕਿ 5-5 ਫੁੱਟ ਦੀਆਂ ਗਲੀਆਂ ਵੀ ਨੇ, 4 ਫੁੱਟ ਦੀਆਂ ਵੀ ਗਲੀਆਂ ਵੀ ਨੇ, ਇੱਕ ਸਾਈਕਲ ਲੈ ਕੇ ਲੰਘਣਾ ਬੜਾ ਮੁਸ਼ਕਿਲ ਆ, ਉੱਥੇ ਐਂਬੂਲੈਂਸ ਕਿਸ ਤਰ੍ਹਾਂ ਚੱਲੀ ਜਾਊਗੀ, ਇਹਨਾਂ ਨੇ ਮੱਦ ਪਾਈ ਹੈ ਕਿ ਜਿਸ ਜਗ੍ਹਾ 'ਤੇ ਐਂਬੂਲੈਂਸ ਨਹੀਂ ਆਉਂਦੀ। ਸਾਡਾ ਕਹਿਣ ਦਾ ਭਾਵ ਇਹ ਆ ਕਿ ਸ਼ਹਿਰਾਂ ਦੇ ਮੁਕਾਬਲੇ ਜਿਹੜੇ ਪਿੰਡ ਨੇ, ਪਿੰਡਾਂ ਦਾ ਵੱਖਰਾ ਤੌਰ 'ਤੇ ਸਰਵੇ ਹੋ ਕੇ ਵੱਖਰਾ ਇਹਨਾਂ ਦੀ ਪਾਲਿਸੀ ਬਣਨੀ ਚਾਹੀਦੀ, ਯਾਨੀ ਕਿ ਇੱਕੋ ਲਾਠੀ ਦੇ ਨਾਲ ਸਾਰਿਆਂ ਨੂੰ ਨਹੀਂ ਹਾਕਣਾ ਚਾਹੀਦਾ, ਪ੍ਰੈਕਟੀਕਲ ਅਪਰੋਚ ਰੱਖਣੀ ਚਾਹੀਦੀ। ਹਾਂ ਬਿਲਕੁਲ ਜੀ, ਦੇਖੋ ਪਿੰਡ ਪਿੰਡ ਬਰਾਬਰ ਹੋ ਹੀ ਨਹੀਂ ਸਕਦੇ ਸ਼ਹਿਰ ਦੇ, ਪਿੰਡ ਸ਼ਹਿਰ ਦੇ ਬਰਾਬਰ ਨਹੀਂ ਹੋ ਸਕਦੇ, ਕਿਸੇ ਵੀ ਹਾਲਾਤਾਂ ਦੇ ਵਿੱਚ ਨਹੀਂ ਹੋ ਸਕਦੇ। ਹੁਣ ਇੱਥੇ ਜਿਹੜੇ ਟੈਕਸ ਦੀ ਗੱਲ ਵੀ ਕੀਤੀ ਹੈ, ਸਾਡੇ ਟੈਕਸ ਦੀ ਗੱਲ ਕੀਤੀ ਹੈ, ਟੈਕਸ ਲਗਾ ਦਿੱਤੇ ਪ੍ਰੋਪਰਟੀ ਟੈਕਸ, ਜਿਹੜੇ ਕਮਰਸ਼ੀਅਲ ਪ੍ਰੋਪਰਟੀ ਟੈਕਸ ਇੱਥੇ ਲਗਾਏ ਗਏ ਆ ਪਿੰਡਾਂ ਦੇ ਉੱਤੇ, ਪਿੰਡਾਂ ਦੀ ਜਿਹੜੀਆਂ ਦੁਕਾਨਾਂ ਦੇ ਉੱਤੇ ਕਮਰਸ਼ੀਅਲ ਪ੍ਰੋਪਰਟੀ ਟੈਕਸ ਲਗਾਇਆ ਗਿਆ, ਜਿਹੜਾ ਉਹ ਲਗਾਇਆ ਗਿਆ ਸ਼ਹਿਰ ਦੇ ਬਰਾਬਰ, ਜਦਕਿ ਸ਼ਹਿਰ ਦੇ ਵਿੱਚ ਤਾਂ ਇੱਕ ਜਗ੍ਹਾ ਦੇ ਉੱਪਰ ਕੱਟ ਕੇ ਦਿੱਤੀਆਂ ਹੋਈਆਂ ਦੁਕਾਨਾਂ ਨੇ, ਉਹਦੇ ਅੱਗੇ ਪਾਰਕਿੰਗ ਵੀ ਦਿੱਤੀ ਹੋਈ ਆ। ਹੁਣ ਜੇ ਇੱਥੇ ਸਾਡੇ ਪਿੰਡਾਂ ਦੇ ਵਿੱਚ
ਇੱਥੋਂ ਦੁਧਾਰੂ ਡੰਗਰ ਕੱਢ ਦਿੱਤੇ, ਇੱਥੋਂ ਦੇ ਲੋਕਾਂ ਦੀਆਂ ਜ਼ਮੀਨਾਂ ਤੁਸੀਂ ਅਕਵਾਇਰ ਕਰ ਲਈਆਂ, ਇਹਨਾਂ ਨੇ ਆਪਣੇ ਧੰਦੇ ਬਦਲ ਲਏ, ਧੰਦੇ ਬਦਲ ਕੇ ਇਹਨਾਂ ਨੇ ਆਪਣੇ ਰੁਜ਼ਗਾਰ ਦਾ ਸਾਧਨ ਕਰ ਲਿਆ। ਤੁਸੀਂ ਦੇਖ ਸਕਦੇ ਹਾਂ ਦੋ ਦੋ ਜਾਂ ਛੋਟੀ ਛੋਟੀਆਂ ਦੁਕਾਨਾਂ ਨੇ, ਦਸ ਜਾਂ ਦੁਕਾਨਾਂ ਨੇ, ਉੱਥੇ ਸ਼ੋਅਰੂਮ ਨੇ, ਇਹਨਾਂ ਨੂੰ ਵੀ ਇੱਕੇ ਤੱਕੜੀ ਦੇ ਵਿੱਚ ਤੋਲਣਾ ਜਾਂ ਇੱਕੇ ਉਸਦੇ ਵਿੱਚ ਰੱਖਣਾ ਇਹਨਾਂ ਨੂੰ ਤਾਂ ਬਿਲਕੁਲ ਵੀ ਜਾਇਜ਼ ਨਹੀਂ ਹੋ ਸਕਦਾ। ਇਹ ਕਿੱਥੋਂ ਦੀ ਨਿਆਂ ਆ? ਮੈਂ ਫਿਰ ਉਹੀ ਗੱਲ ਕਹਾਂਗਾ ਕਿ ਪੋਲਿਸੀ ਮੈਟਰ ਤੇ ਗੱਲ ਹੋਣੀ ਚਾਹੀਦੀ ਹੈ, ਪਿੰਡਾਂ ਦੇ ਲਈ ਅਲੱਗ ਤੋਂ ਕੋਈ ਪੋਲਿਸੀ ਤਿਆਰ ਹੋਣੀ ਚਾਹੀਦੀ। ਬਿਲਕੁਲ ਠੀਕ ਤੁਹਾਡੀ ਗੱਲ ਹੈ। ਚਲੋ ਤੁਹਾਡੇ ਨਾਲ ਗੁਰਪ੍ਰੀਤ ਜੀ ਵੀ ਮੌਜੂਦ ਹੈਗੇ ਨੇ, ਇਹ ਤੇ ਪੋਲੀਟੀਕਲ ਬੰਦੇ ਹੈਗੇ ਨੇ ਔਰ ਐਜ਼ ਅ ਪੋਲੀਟੀਸ਼ੀਅਨ ਖਾਸ ਤੌਰ ਤੇ ਇਸ ਇਲਾਕੇ 'ਚ ਹੋ ਸਕਦਾ ਤੁਸੀਂ ਇਲੈਕਸ਼ਨ ਦੇ ਬਾਰੇ ਸੋਚ ਵੀ ਰਹੇ ਹੋ, ਜੋ ਮੁੱਦੇ ਇਹਨਾਂ ਨੇ ਚੁੱਕੇ ਹੈਗੇ ਨੇ ਉਹਨਾਂ ਦੇ ਬਾਰੇ ਤੁਹਾਡਾ ਕੀ ਕਹਿਣਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਇਹ ਮੁੱਦੇ ਸ਼ੀਤਲ ਸਿੰਘ ਅੰਕਲ ਅਤੇ ਗੁਰਪ੍ਰੀਤ ਸਿੰਘ ਸੋਮਰ ਜੀ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ, ਅਸੀਂ ਇਹਨਾਂ ਦੇ ਨਾਲ 100% ਐਗਰੀ ਹਾਂ, ਕਿਉਂਕਿ ਇਹ ਕੋਈ ਬਾਹਰ ਤੋਂ ਨਹੀਂ, ਇਹਨਾਂ ਨੇ ਬਿਲਕੁਲ ਜਾਇਜ਼ ਮੰਗਾਂ ਮੰਗੀਆਂ। ਜੋ ਪ੍ਰਸ਼ਾਸਨ ਸਾਡੇ ਨਾਲ ਕਰ ਰਿਹਾ, ਸ਼ੁਰੂ ਤੋਂ ਹੀ ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਦਿੱਤਾ, ਜਿੱਦਾਂ ਪਾਣੀ ਦੇ ਬਿੱਲਾਂ ਨੂੰ ਲੈ ਕੇ ਕਹਿੰਦੇ ਆ, ਉਹਦੇ 'ਚ ਇਹਨਾਂ ਨੇ ਕੂੜੇ ਦੇ ਬਿੱਲ ਬੇਹੱਦ ਭਰ ਦਿੱਤੇ। ਪਾਣੀ ਦਾ ਬਿੱਲ ਮਾਤਰ ਆਉਂਦਾ 600 ਰੁਪਏ, ਕੂੜੇ ਦਾ ਬਿੱਲ ਆਉਂਦਾ 1000-1800 ਰੁਪਏ। ਸਾਡੇ ਕੋਲ ਤਾਂ ਪਿੰਡਾਂ ਵਾਲਿਆਂ ਕੋਲ ਦੋ ਹੀ ਆਪਸ਼ਨਾਂ ਰਹਿੰਦੀਆਂ, ਜਾਂ ਤਾਂ ਪਾਣੀ ਦਾ ਬਿੱਲ ਜਮ੍ਹਾਂ ਕਰਾ ਲਓ ਜਾਂ ਫਿਰ ਇਲੈਕਟ੍ਰੀਸਿਟੀ ਦਾ ਬਿੱਲ ਜਮ੍ਹਾਂ ਕਰਾ ਲਓ, ਬਾਕੀ ਦਾ ਹੋਰ। ਇਸ ਕਰਕੇ ਸਾਡਾ ਜਿਹੜਾ ਇਹ ਇਹਨਾਂ ਨੇ ਕਾਰਪੋਰੇਸ਼ਨ ਪਿੰਡ ਨੂੰ ਇਹਨਾਂ ਦਾ ਅਸੀਂ ਬਜਟ ਪੂਰ ਵਿਰੋਧ ਕੀਤਾ ਸੀ, ਪਰ ਪ੍ਰਸ਼ਾਸਨ ਨੇ ਸਾਡੀ ਇੱਕ ਵੀ ਸੁਣਵਾਈ ਨਹੀਂ। ਗੁਰਪ੍ਰੀਤ ਜੀ, ਕੀ ਹੈ ਕਿ ਚੰਡੀਗੜ੍ਹ ਦੇ ਵਿੱਚ ਦੇਖੋ ਡੋਮੀਨੈਂਸ ਜਿਹੜੀ ਹੈਗੀ ਹੈ ਪੋਲੀਟੀਕਲ ਪਾਰਟੀਆਂ ਦੀ, ਉਹ ਜਾਂ ਤਾਂ ਬੀਜੇਪੀ ਹੈ ਜਾਂ ਕਾਂਗਰਸ ਹੈ, ਇਸ ਵਾਰ ਕਹਿੰਦੇ ਆਮ ਆਦਮੀ ਪਾਰਟੀ ਦੀ ਵਿਧਾਨ ਕਰ ਰਹੀ ਹੈ, ਤੁਹਾਡੀ ਪਾਰਟੀ ਵੀ ਹਜੇ ਇੱਥੇ ਵੀ ਪ੍ਰੈਜੈਂਟ ਨਹੀਂ, ਤੁਹਾਨੂੰ ਕੀ ਲੱਗਦਾ ਤੁਹਾਡੀ ਜੇ ਮੰਨ ਲਓ ਤੁਸੀਂ ਇੱਥੋਂ ਜਿੱਤਦੇ ਹੋ ਤੁਹਾਡੀ ਗੱਲ ਸੁਣੀ ਜਾਏਗੀ? ਜਿੱਦਾਂ ਤੁਸੀਂ ਕਿਹਾ ਵੀ ਸਾਡੀ ਪਾਰਟੀ ਦੀ ਪ੍ਰੈਫਰੈਂਸ ਨਹੀਂ ਹੈ, ਇਹ ਤੁਹਾਡੀ ਗਲਤ ਗੱਲ ਹੈ, ਕਿਉਂਕਿ ਸਾਡੀ ਪ੍ਰੈਫਰੈਂਸ ਲਈ ਸਾਡੇ ਹਰਦੀਪ ਸਿੰਘ ਜੀ ਪਟੇਲਾ ਜੀ 26 'ਚ ਇੱਕੋ ਇੱਕ ਕੌਂਸਲਰ ਸੀ ਜਿਹੜੇ ਆਵਾਜ਼ ਪੂਰੀ ਬੁਲੰਦ ਕਰਦੇ ਹਾਂ, ਉਹ ਪਿੰਡਾਂ ਪ੍ਰਤੀ ਪੂਰਾ ਜਾਗਰੂਕ ਨੇ, ਅਤੇ ਜੇ ਉਹ ਕਿਤੇ ਗੱਲ ਹੁੰਦੀ ਹੈ ਤਾਂ ਉਹੀ ਸਾਡੀ ਇੱਕ ਸੁਣਨ ਲਈ ਤਿਆਰ ਹੁੰਦੇ ਆ, ਬਾਕੀ ਸਾਡੀ ਕੋਈ ਕੌਂਸਲਰ ਨਹੀਂ ਸੁਣਦਾ। ਹੁਣ ਅੱਗੇ ਆਉਣ ਵਾਲੇ ਇਲੈਕਸ਼ਨਾਂ 'ਚ ਸ਼੍ਰੋਮਣੀ ਅਕਾਲੀ ਦਲ ਅਤੇ BSP ਦਾ ਆਪਸੀ ਅਤੇ ਸਾਂਝਾ ਗੱਠਜੋੜ ਹੋਵੇ, ਇਸ ਗੱਠਜੋੜ ਦੇ ਆਧਾਰ 'ਤੇ ਦੋਨੋਂ ਪਾਰਟੀਆਂ ਨੇ ਇਕੱਠਾ ਮਿਲ ਕੇ ਇਲੈਕਸ਼ਨ ਲੜਨ ਲਈ ਤਿਆਰੀ ਕੀਤੀ ਹੈ, ਅਤੇ ਅੱਧੀਆਂ ਅੱਧੀਆਂ ਸੀਟਾਂ ਦੋਨਾਂ ਨੇ ਆਪਸ ਵਿੱਚ ਵੰਡ ਲਈਆਂ, ਜਿਸ ਦੇ ਲਈ ਵਾਰਡ ਨੰਬਰ 1 ਜਨਰਲ ਜਿਹੜੀ ਜਨਰਲ ਸੀਟ ਲਈ ਮੇਰੀ ਆਪਣੀ ਵਾਈਫ ਨੂੰ ਕੈਂਡੀਡੇਟ ਖੜ੍ਹਾ ਕਰ ਦਿੱਤਾ ਗਿਆ, ਅਤੇ ਇਸ ਕਰਕੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਆਪਣੀ ਫੂਲ ਜੋੜ ਬੇਨਤੀ ਕਰਦਾ ਹਾਂ ਕਿ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ। ਵਾਹਿਗੁਰੂ। ਅੱਛਾ, ਇਸ ਤੋਂ ਇਲਾਵਾ ਸੀਤਾ ਸਿੰਘ ਜੀ ਤੁਹਾਡੇ ਕੋਲ ਦੁਬਾਰਾ ਫਿਰ ਅਸੀਂ ਆਉਂਦੇ ਹਾਂ। ਅੱਛਾ, ਸਰਪੰਚ ਸਾਹਿਬ ਵੀ ਸਾਡੇ ਨਾਲ ਜੁੜ ਚੁੱਕੇ ਹੈਗੇ ਨੇ ਅਤੇ ਆਪਾਂ ਸਰਪੰਚ ਸਾਹਿਬ ਨਾਲ ਵੀ ਗੱਲ ਕਰ ਲੈਂਦੇ ਹੈਗੇ। ਸਰਪੰਚ ਸਾਹਿਬ, ਪਹਿਲੀ ਵਾਰ ਕੀ ਲੱਗਦਾ ਕਿ ਕਾਰਪੋਰੇਸ਼ਨ ਦੇ ਨਾਲ ਜੁੜਨਾ ਇੱਕ ਪਿੰਡ ਦਾ ਜਾਂ ਸਾਰੇ ਪਿੰਡਾਂ ਦਾ ਜੁੜਨਾ ਇੱਕ ਚੰਗੀ ਗੱਲ ਹੈ ਜਾਂ ਮਾੜੀ ਗੱਲ? ਮਾੜੀ ਗੱਲ ਹੈ ਕਾਰਪੋਰੇਸ਼ਨ, ਕਿਉਂਕਿ ਪਹਿਲਾਂ ਵੀ ਪੰਚਾਇਤਾਂ ਸਾਡੇ ਪਿੰਡ ਦੀ ਕੋਈ ਵੀ ਕੋਈ ਕਰਨੀਆਂ ਹੋਣਗੀਆਂ, ਕੋਈ ਗੱਲਬਾਤ ਹੋਣੀ, ਮੁੱਖ ਜੀ ਨਹੀਂ, ਸਰਪੰਚ ਨਹੀਂ ਮਿਲਦਾ, ਤਾਂ ਪੰਚਾਇਤ ਮੈਂਬਰ ਹੋਰ ਮਿਲ ਜਾਂਦੇ ਜੀ। ਇਸ ਕਰਕੇ ਪਿੰਡ ਦੇ ਵਿੱਚ ਇਹੀ ਕੋਈ ਝਗੜਾ, ਕੋਈ ਗੱਲਬਾਤ, ਕੋਈ ਵੀ ਪ੍ਰੋਗਰਾਮ ਹੈ ਪਿੰਡ ਦੇ ਵਿੱਚ, ਹੁਣ ਤਾਂ ਸਾਨੂੰ ਉੱਥੇ ਗੇੜੇ ਲਾਉਣੇ ਪੈਣਗੇ, ਕੋਈ ਵੀ ਕਾਰਪੋਰੇਟ ਨਹੀਂ ਆ ਗਿਆ, ਇਹ ਬਹੁਤ ਮਾੜੀ ਗੱਲ ਹੈ। ਸਾਡੀ ਕਾਰਪੋਰੇਟ ਅੱਜ ਤੱਕ ਨਹੀਂ ਹੋਈ ਸੀ।
ਕਿਤੇ ਪਹਿਲੇ ਇੱਕ ਸਰਪੰਚ ਅਪਰੋਚੇਬਲ ਸੀ ਆਪਣੇ ਆਪ ਨੂੰ ਜਾਣੀ ਵੀ ਨਾ ਇੱਕ ਪਿੰਡ ਦੇ ਵਿੱਚ ਤੇਰਾਂ ਮੈਂਬਰੀ ਟੀਮ ਰਿਪ੍ਰੈਜੈਂਟੇਟਿਵ ਤੇਰਾਂ ਸੀਗੇ ਸਿਰਫ ਇੱਕ ਰਹਿ ਜਾਏਗਾ ਹੁਣ ਇੱਕ ਇੱਕ ਪਿੰਡ ਦਾ ਨੀ ਲੈ ਜੂਗਾ ਜੀ ਓਏ ਤੁਸੀਂ ਜਿਹੜੇ ਚਾਰ ਪਿੰਡਾਂ ਦੇ ਨਾਂ ਲਏ ਦੋ ਕਲੋਨੀਆਂ ਇਹਨਾਂ ਸਾਰਿਆਂ ਦੇ ਲਈ ਇੱਕ ਰਹਿ ਜਾਏਗਾ ਤੁਸੀਂ ਇਹ ਕਹਿ ਸਕਦੇ ਹਾਂ ਵੀ ਕੋਈ ਜਿਹੜੀ ਆਬਾਦੀ ਹੈ ਇਹ ਇਹਨਾਂ ਦੀ ਜੇ ਆਪਾਂ ਵੋਟਰ ਦੇ ਥਰੂ ਦੇਖੀਏ ਤਾਂ ਦਸ ਬਾਰਾਂ ਹਜ਼ਾਰ ਦੀ ਆਬਾਦੀ ਹੈ ਪੰਦਰਾਂ ਹਜ਼ਾਰ ਦੀ ਆਬਾਦੀ ਹੋਊਗੀ ਜੇ ਬਿਨਾਂ ਵੋਟਾਂ ਤੋਂ ਤਾਂ ਦੇਖਣੀ ਹੈ ਜਿਹੜੇ ਮਾਈਗ੍ਰੇਟ ਐਕਟ ਹੋ ਕੇ ਆਏ ਹੋਏ ਲੋਕ ਇੱਥੇ ਬੈਠੇ ਨੇ ਉਹ ਤਾਂ 25,000 to 30,000 ਦੀ ਹੋਊਗੀ ਅਤੇ 25-30,000 ਦੇ ਪਿੱਛੇ ਇੱਕ ਮੈਂਬਰ ਲਾਉਣਾ ਇਹ ਸਮਝ ਨਹੀਂ ਲੱਗੀ ਹੈ ਕਾਰਪੋਰੇਸ਼ਨ ਦੀ ਜਾਂ ਸਰਕਾਰਾਂ ਦੀ ਕੀ ਪੋਲਿਸੀ ਹੈ ਕਿਸ ਤਰ੍ਹਾਂ ਦੀਆਂ ਸੋਚਦੀਆਂ ਨੇ ਨਾਰਾਜ਼ਗੀ ਤਾਂ ਬਹੁਤ ਜ਼ਿਆਦਾ ਜੀ ਸਾਡੇ ਵਾਸਤੇ ਇਹ ਕਾਲੇ ਕਾਨੂੰਨ ਜਿਹੜੇ ਬਣ ਕੇ ਆਏ ਹੈ ਇਹ ਵੈਸੇ ਸਾਡੇ ਵਾਸਤੇ ਤਾਂ ਇੱਕ ਸਾਡੇ ਵਾਸਤੇ ਨਹੀਂ ਕਿਸਾਨਾਂ ਵਾਸਤੇ ਹੀ ਇਹ ਸਭ ਵਾਸਤੇ ਹੀ ਆ ਦੁਕਾਨਾਂ ਵਾਲਿਆਂ ਨੂੰ ਵੀ ਮਜ਼ਦੂਰ ਨੂੰ ਵੀ ਹਰੇਕ ਬੰਦੇ ਵਾਸਤੇ ਆ ਜੀ ਇਕੱਲੇ ਵਾਸਤੇ ਨਹੀਂ ਹੈ ਵੀ ਜ਼ਿਮੀਂਦਾਰਾਂ ਨੂੰ ਇਹ ਆਪਾਂ ਦਾ ਦੇਖ ਲਿਆ ਜਿਹੜੀ ਗੱਲ ਹਮੇ ਆਪਾਂ ਪਹਿਲਾਂ ਕਹੀ ਨਹੀਂ ਕਰਦੇ ਮੈਂ ਬਿਲਕੁਲ ਅਨਪੜ੍ਹ ਹੈਗਾ ਜਿਹੜਾ ਦੇਖਦੇ ਸੀ ਨਾ ਆਪਾਂ ਵੀ ਹਾਂ ਇਹਨਾਂ ਨੇ ਆਪਣੇ ਜਿਹੜੇ ਅਡਵਾਨੀ ਹੈਗੇ ਵੀ ਉਹਨਾਂ ਨੇ ਚੀਜ਼ ਆਪਣੇ ਕੋਲ ਜਮ੍ਹਾਂ ਕਰਨੀ ਆ ਹਾਂ ਉਹਨਾਂ ਨੇ ਉਹ ਜਿਹੜੀ ਸਰੋਂ ਆਨੀ ਆ ਉਹ ਕਰ ਲਈ ਉਹਨਾਂ ਨੇ ਜਮ੍ਹਾਂ ਉਹ ਸਰੋਂ ਕਰਕੇ 200 rupees ਕਿਲੋ ਤੇਲ ਹੋ ਗਿਆ ਕਿਹੜਾ ਕਾਨੂੰਨ ਹੈ ਕੋਈ ਹੈਗਾ ਕਾਨੂੰਨ ਜਿਹੜਾ ਦੂਆ ਕਾਨੂੰਨ ਜਿਹੜਾ ਤੇਲ ਦੂਆ ਗਾ ਆਪਣਾ ਗੈਸ ਕਿੰਨਾ ਗਾ ਇਹ ਇਹਨਾਂ ਨੇ ਇਕੱਠੇ ਕਰ ਲਏ ਪੈਸੇ ਜਿਹੜੇ ਕਹਿੰਦੇ ਵੀ ਅਸੀਂ ਪੈਸੇ ਨਹੀਂ ਖਾਂਦੇ ਜਿਹੜੀ ਗੌਰਮੈਂਟ ਕਹਿ ਰਹੀ ਪੈਸੇ ਨਹੀਂ ਖਾਂਦੇ ਕਈ ਕਰੋੜਾਂ ਰੁਪਈਆ ਪੰਜਾਬ ਨੇ ਕਰ ਲਿਆ ਕਈ ਕਰੋੜਾਂ ਰੁਪਈਆ ਸੂਬਿਆਂ ਨੇ ਕਰ ਲਿਆ ਕਈ ਕਰੋੜਾਂ ਰੁਪਈਆ ਸੈਂਟਰ ਨੇ ਕਰ ਲਿਆ ਇਹ ਸਾਡੇ ਤੇਲ ਤੋਂ ਇਹ ਆ ਗਿਆ ਗੈਸ ਕੀ ਗੱਲ ਗੈਸ ਮਿਲਦਾ ਸੀ ਸਾਨੂੰ 450 rupees ਨੂੰ ਸ਼ਿਵ ਸਿਟੀ ਵੀ ਦਿੰਦੇ ਸੀ ਉਹ ਅੱਜ ਉਹ 1100 rupees ਨੂੰ ਹੋ ਰਿਹਾ 950 ਨੂੰ ਹੋ ਰਿਹਾ ਜਦ ਸਮੇਂ ਗੈਸ ਇਹ ਜਿਹੜੇ ਫ੍ਰੀ ਦੇ ਲੋਕਾਂ ਨੂੰ ਜਿਹੜੇ ਫ੍ਰੀ ਗੈਸ ਦੇ ਆ ਉਹ ਸਾਡੇ ਪੈਸੇ ਈਬ ਕੱਢ ਰਹੇ ਇਹ ਗੌਰਮੈਂਟ ਦਾ ਕਾਨੂੰਨ ਹੈ ਕੋਈ ਇਹ ਜਿਹੜਾ ਆਪਾਂ ਸੁਣੇ ਨਹੀਂ ਕਦੀ ਵੀ ਪ੍ਰਧਾਨ ਮੰਤਰੀ ਵੀ ਜੇ ਕੋਈ ਗੱਲੇ ਨਹੀਂ ਸੁਣਦਾ ਕਿਸੇ ਬੰਦੇ ਕੀ ਚਾਹੇ ਕੋਈ ਵੀ ਕਹਾ ਕੋਈ ਗੱਲ ਥੋੜ੍ਹਾ ਹੁੰਦੀ ਹੈ ਜਿਹੜਾ ਕੋਈ ਇੱਥੇ ਸਰਪੰਚ ਸੁਣ ਲੈਂਦੇ ਆਪਾਂ ਸਰਪੰਚ ਮਾਂ ਬਾਪ ਹੁੰਦਾ ਕਰਾਉਂਦਾ ਉਹਨੇ ਸਭ ਦੇਖਣੇ ਚਾਹੀਦੇ ਬੰਦੇ ਵੀ ਹਾਂ ਮੇਰੀ ਗੱਲ ਬੰਦਾ ਇਹ ਫਲਾਣਾ ਮੇਰਾ ਫਲਾਣਾ ਮੇਰਾ ਉਹਨੇ ਸਭ ਕੁਝ ਦੇਖ ਕੇ ਫਿਰ ਕੋਈ ਸਮਝੌਤਾ ਕਰਨਾ ਚਾਹੀਦਾ ਇਹ ਵੀ ਤਾਂ ਪ੍ਰਧਾਨ ਮੰਤਰੀ ਬਣਾਇਆ ਵਾ ਲੋਕਾਂ ਨੇ ਬਣਾਇਆ ਆਪ ਤਾਂ ਬਣ ਨਹੀਂ ਗਿਆ ਜਦ ਤੂੰ ਪ੍ਰਧਾਨ ਮੰਤਰੀ ਬਣਾਇਆ ਤੂੰ ਫਿਰ ਇਹ ਕੰਮ ਕਿਉਂ ਕਰ ਰਿਹਾ ਤੂੰ ਇਹ ਅੜੀਆਂ ਕਿਉਂ ਕਰ ਰਿਹਾ ਇਹ ਕਾਨੂੰਨ ਜਾਂ ਆਪਾਂ ਨੇ ਮੰਗੇ ਹੀ ਨਹੀਂ ਹੈਗੇ ਕੋਈ ਚੀਜ਼ ਨਹੀਂ ਮੰਗੀ ਸਾਡੇ ਕੋਲ ਤੇ ਸਮੇਂ ਮਾਰੇ ਪਰ ਲਾਏ ਕਿਉਂ ਲਾਗੂ ਕਿਉਂ ਕਰੇ ਜਾਨੀ ਕਿ ਤੁਹਾਨੂੰ ਲੱਗਦਾ ਕਿ ਇਹ ਮੁੱਦਾ ਵੀ ਲੋਕੀ ਜਿਹੜੇ ਨੇ ਬਿਲਕੁਲ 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 ਚੱਕੂਗੇ ਚਾਹੇ ਉਹ ਬੇਸ਼ੱਕ ਲੋਕਲ ਇਲੈਕਸ਼ਨ ਹੈ ਲੇਕਿਨ ਇਹ ਮੁੱਦੇ ਵੀ ਇਹ ਆਪਾਂ ਚੱਕੂਗੇ ਹਾਂ ਠੀਕ ਹੈ ਜੀ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਤੋ ਇਹ ਥੇ ਹਮ ਕੁੱਡਾ ਅਲੀ ਸ਼ੇਰ ਕੇ ਨਿਵਾਸੀ ਜਿਨਕੇ ਸਾਥ ਹਮਨੇ ਆਜ ਯਹਾਂ ਪਰ ਬਾਤਚੀਤ ਕੀ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਕੇ ਇਲੈਕਸ਼ਨਸ ਕੀ ਗਹਿਮਾ ਗਹਿਮੀ ਸ਼ੁਰੂ ਹੋ ਚੁੱਕੀ ਹੈ
और आपने देखा कि किस तरह से क्या क्या मुद्दे जो है वो सबसे बड़ा मुद्दा तो यही है कि इन गांवों को कॉरपोरेशन में आखिरकार शामिल किया ही क्यों, जबकि यहाँ के निवासियों का कहना है कि वो बिल्कुल इसके हक में नहीं थे और जो पंचायतें थी वो ज़्यादा बेहतर काम कर रही थी, विकास भी अच्छी तरह से हो रहा था, लोग अपने नुमाइंदों से मिलने के लिए भी जा सकते थे, लेकिन अब ये स्थितियाँ नहीं रहेंगी। लेकिन खैर फिलहाल उसमें भी कुछ नहीं किया जा सकता, फिलहाल यहाँ पर कॉरपोरेशन बन गई। उम्मीद करते हैं कि जब नए इनके काउंसलर चुन के आएंगे तो वो इनके लिए काम करेंगे, इस इलाके की विकास के लिए काम करेंगे। इस लाइव में बस इतना ही, बाकी हम आपके साथ इसी तरह से लाइव रोजाना करेंगे कि मिले और चंडीगढ़ के निवासियों के साथ बातचीत करें, चंडीगढ़ के निवासी क्या सोचते हैं इन इलेक्शन के बारे में, क्या सोचते हैं, इनकी समस्याएं क्या हैं, इनका समाधान कैसे हो सकता है, क्या मुद्दे हैं, इन सब के साथ हम लगातार मिलते रहेंगे लाइव प्रोग्राम्स के अंदर। तब तक के लिए धन्यवाद।